सारे जानवर ही माशाल्लाह बेहतरीन और खूबसूरत ने। चोटी नंबर वन थोड़े सामने, सारी चीज़ तुसी खुद देख लेनी, कोई दसन की जरूरत नहीं है। अच इतू चेक कर लो तुसी। खूबसूरती माशाल्लाह मज की, वह भी बेहतरीन। दूसरा सुबह सुई हुई है जी, बेहतरीन नीली दिन मौजूद। चोटी को इनू राव खोलो, पूछ जमीन नाल माशाल्लाह लग रही है बेहतरीन। हाँ यदा बच्चा कि बच्चे तो जाने बच्चा दिखा देने पिछे तो की इंजन तोड़ी ना इंजन कमरे च एक बार लै चलन। पिछे लाया माशाल्लाह। छोटा सिंह है जी, चूरकुंडा पदरी कंड तुन्नी कोली बिल्कुल कोई नहीं है। नज़दीक तो थान वेख लो जी, पूरी मेठ मुठ पड़ता बरीक पूछ। मेरा कट्टा किड़ा पुराने कट्टा विखा तो नाले की डिटेल इस माज की दस, हर माज की नाल नाल डिटेल दस है। हाँ ये कट्टा ठीक है। अच्छा किनवा सुबह सूई है ए वाली माज? दूसरा सुबह किन्ने दिन हो गए सूई? पाँच छः दिन हो गए। पिछे कट्टा ठीक है, पाँच छः दिन हो गए। किन्ना दुध हाजिर टाइम कर रही है? 14 लीटर कर रही है दोवां टाइमां दा। चुआ के ना? हाँ जी चुआ के। ठीक है, इहदी डिमांड 3,10,000 इहदे विच कमी पेशी प्यार मुहब्बत है। नाल नाल पूरा तामन करांगे जी असीं। अच्छा चलो ठीक है। अच्छा मज नंबर 2 दिखाइए आ दे। मज नंबर 1 दा तुहानूं डिटेल दस दित्ती भाई हुरियां ने, प्यार मुहब्बत शामिल 3,10,000 च दुध भी तुम दस दिता, सारी डिटेल भी दस दी है। और आ मज नंबर सैट खोल, पिछू मज चौड़ी अगू बरीक है छोटी, बिल्कुल छोटी मूँह है। चेक कर लो दूरों अगू छोटी कट्टी वाला मूँह तो पिछू माशाल्लाह पूरी मज। दूसरा सुबह सूई है हूँ मज नंबर 2, ये भी आप डिटेल पूछा। टोर इंजन नाल एक गां है जी, 4 मझां ने, 5 जानवर ने टोटल इस वीडियो च। ए थले भी माशाल्लाह जी पंडा का हवाना है। टोर अगे टोर, अज दूसरा दिन है सूई नूं, जिवें जिवें इहदे दुध ध्यान है ए जिहड़ा ए चीज़ है एने पारा नहीं हवाना होर माशाल्लाह खोल लैना। वापस लिया ए गां जी, बाद च दिखाने सारा मच्छा तो गवास है। ये केड़ा कट्टा केड़ा कट्टा कट्टी ये पिछे, ये पिछे कट्टा जी बल्ला पीला पड़ा पेट भी पूंज। ठीक हो बंद है कट्टा जी तोर हूँ तो लिया वापस। माशाल्लाह जी पूरा पांड का हवाना अज कोल थन मज ना माशाल्लाह पूरी मुठ मुठ का लाटू थन लगे धुनी लैके सूह तक हवाना छुट्टा छुट्टा बरीक सारियां तो सामने ने। पैसे दोनों साइडां तो किसी भी साइड पर वेखोगे तो हवाना दोनों साइडां तो नजर आएगा। इनू इनू सीधे करी ना उरे आ दे कोल नाल तू आ जाना इनू सीधे करी ना। हवाने चाहे लगता है जिस तरह
ਸਾਈਡ ਭਾਰੀ ਲੇਕਿਨ ਚੈੱਕ ਕਰ ਲਓ ਜੀ ਐਨ ਬਿਲਕੁਲ 19-20 ਦਾ ਫਰਕ ਵੀ ਨਹੀਂ ਹੈਗਾ। ਅਸਲਾਮ ਵਾਲੇਕੁਮ ਜਿਹੜੀ ਮੱਝ ਦਿਖਾਈ ਹੈ ਜੀ ਭਾਈ ਕਿਨਵਾ ਸੁਆ ਸੂਈ ਹੈ ਜੀ ਤੀਸਰਾ ਸੁਆ ਸੂਈ ਹੈ ਭਾਈ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ 2 ਦਿਨ ਹੋਏ ਨੇ ਸੂਈ ਨੂੰ 2 ਦਿਨ ਹੋਏ ਨੇ ਸੂਈ ਨੂੰ ਜੀ ਜੀ ਪਿੱਛੇ ਕੱਟਾ ਹੈ ਪਿੱਛੇ ਕੱਟਾ ਹੈ ਠੀਕ ਹੈ ਮੈਨੂੰ ਲੱਗਦਾ ਸਾਰਿਆਂ ਨੇ ਪਿੱਛੇ ਕੱਟੇ ਨੇ ਤੇ ਕੱਟੀ ਵਾਲੀ ਵੀ ਕੋਈ ਆ ਗਈ ਕੱਟੀਆਂ ਵਾਲੀਆਂ ਦੋ ਨੇ ਅੱਛਾ ਦੋ ਕੱਟੀਆਂ ਵਾਲੀ ਦੋ ਕੱਟੀ ਮਾ ਦੁੱਧ ਆ ਬੋਲਾ ਕਿੰਨੇ ਦੇਖੋ ਬੋਇਆ ਹਾਜ਼ਰ ਟਾਈਮ 20 ਲੀਟਰ ਦਾ ਰਿਕਾਰਡ ਆ ਪਿਛਲੇ ਸੂਏ ਦਾ ਜੀ 20 ਲੀਟਰ ਦਾ ਹਾਜ਼ਰ ਟਾਈਮ ਕਿੰਨਾ 15 ਲੀਟਰ ਆ ਜੀ ਬੋਲਾ 2 ਦਿਨ ਦੀ ਸੂਈ ਹਾਂਜੀ 2 ਦਿਨ ਦੀ ਸੂਈ 15 ਲੀਟਰ ਦੇ ਤੇ ਯਾਰ ਮਾਸ਼ਾਅੱਲਾ ਅਗਰ 2 ਦਿਨ ਦੀ ਸੂਈ ਹੈ ਤੇ 15 ਲੀਟਰ ਹੈ ਤੇ ਫਿਰ ਤੇ ਕਮਾਲ ਹੈ ਹਾਂਜੀ ਬਿਲਕੁਲ ਪੱਕਾ ਹੋਣਾ ਵੀ ਚਾਹੀਦਾ ਕਿਉਂਕਿ ਕੋਈ ਭਾਈ ਵੀ ਆ ਕੇ ਚੋਂਦਾ ਸਫ਼ਰ ਕਰਦਾ ਨਾ ਤੇ ਫਿਰ ਇਹਨਾਂ ਦੁੱਧ ਹੋਣਾ ਚਾਹੀਦਾ ਜਿਹੜੀ ਗੱਲ ਕਰੇ ਬੰਦਾ ਖਰੀ ਤੇ ਪੱਕੀ ਕਰੇ ਕਿਉਂਕਿ ਤੁਹਾਨੂੰ ਪਤਾ ਕਸਟਮਰ ਜਿਹੜੇ ਨੇ ਕਾਫੀ ਸਫ਼ਰ ਕਰਕੇ ਆਉਂਦੇ ਨੇ ਠੀਕ ਹੈ ਸਾਰਾ 15 ਲੀਟਰ ਹਾਂਜੀ ਜਾਂ ਕੱਟੇ ਨੂੰ ਪਿਆ ਕੇ ਸਾਰਾ ਅੱਛਾ ਇਹਦੀ ਡਿਮਾਂਡ ਕੀ ਹੈ ਜੀ 345000 345 ਹਾਂਜੀ ਠੀਕ ਹੈ ਕਮੀ ਪੇਸ਼ੀ ਥੋੜੀ ਬਹੁਤ ਹੈ ਮਕਸੂਦ ਜੇ ਰੇਟ ਨਾਲ ਤੁਹਾਡੇ ਵਾਸਤੇ ਤੁਹਾਡੇ ਕੋਲ ਅੱਛਾ 4 ਲੱਖ ਰੁਪਈਆ ਉਹਨੀ ਦੀ ਡਿਮਾਂਡ ਸੀ ਅੱਛਾ ਤੇ ਲੇਕਿਨ 345000 ਆ ਅੱਛਾ ਦੇਣ ਲੈਣ 345000 ਵੈਸੇ ਡਿਮਾਂਡ 4 ਲੱਖ ਬਿਲਕੁਲ ਠੀਕ ਹੈ ਗੱਲ ਬਾਕੀ ਥੋੜੀ ਜੀ ਕਰਨੀ ਚਾਹੀਦੀ ਤੇ ਉਹ ਕਰਨੀ ਚਾਹੀਦੀ ਵੀ ਜਿਹੜੀ ਬੰਦਾ ਕਰ ਲੈਣੀ ਚਾਹੀਦੀ ਠੀਕ ਹੈ ਪਿਆਰ ਮੁਹੱਬਤ ਥੋੜਾ ਬਹੁਤਾ ਹੋਰ ਵੀ ਥੋੜਾ ਬਹੁਤਾ ਕਰਾਇਆ ਹਾਂ ਅੱਛਾ ਮੱਝ ਉਹ ਲਿਆ ਹੋਰ ਮੱਝ ਨੰਬਰ 3 ਇਹ ਦੋਵੇਂ ਕਟੀਆਂ ਵਾਲੀਆਂ ਆ ਗਈਆਂ ਜੀ ਅੱਗੇ ਮੱਝ ਇਹ ਵੀ ਮਾਸ਼ਾਅੱਲਾ ਸੋਹਣੀ ਡਿਟੇਲ ਆਪਾਂ ਭਾਈ ਅਬਦੁੱਲਾ ਕੋਲ ਪੁੱਛ ਲੈਂਦੇ ਹਾਂ ਪਹਿਲੇ ਤੁਹਾਨੂੰ ਇਹਦੀ ਤਸੱਲੀ ਕਰਵਾ ਦਿੰਦੇ ਹਾਂ ਜੀ ਮਾਸ਼ਾਅੱਲਾ ਸੋਹਣੀ ਖੂਬਸੂਰਤ ਹੈ ਇਹਦੇ ਪਿੱਛੇ ਕੱਟੀ ਹੈ ਜੀ ਮੱਝਾਂ 4 ਨੇ ਕੱਟੀਆਂ ਕੱਟੇ 5 ਕਰ ਛੱਡੇ ਅੱਛਾ ਉਹ ਤਾਂ ਰਿੰਗਦੀ ਪਈ ਉਹਦਾ ਤਾਂ ਵਿਚਾਰੀ ਤੋਂ ਉਹਦੇ ਕੋਲ ਬੰਨ੍ਹ ਉਹ ਇੰਜ ਨੂੰ ਟੋਰ ਬੱਚੇ ਨੂੰ ਛੱਡ ਕੇ ਨਹੀਂ ਜਾਂਦੇ ਕਰਮਾਲੀ ਹੈ ਚੱਲ ਪਰਾਂ ਲਿਆ ਵਾਪਸ ਜਾਂਦੀ ਪਾਣੀ ਪੀਂਦੀ ਪੀਣ ਦੇ ਜੇ ਪਾਣੀ ਤੇ ਜਾਂਦੀ ਤੇ ਸਭ ਬੱਚੇ ਵੱਲ ਜਾਂਦੀ ਮਾਸ਼ਾਅੱਲਾ ਜੀ ਆ ਵੇਖ ਲਓ ਨੀਲੀ ਦੇ ਬਟਨ ਉੱਪਰ ਲੱਗੇ ਹਵਾਨਾ ਬਿਲਕੁਲ ਸੋਹਣਾ ਤੁੰਨੀ ਤੋਂ ਲੈ ਕੇ ਸੂ ਤੱਕ ਇਹਦਾ ਵੀ ਅੱਛਾ ਇਹਦੀ ਕੱਟੀ ਕਿਹੜੀ ਹੈ ਇਹਦੀ ਇਹ ਕੱਟੀ ਹੈ ਇਹ ਵਾਲੀ ਕੱਟੀ ਅੱਛਾ ਉਹ ਮੱਝ ਦੇ ਕੋਲ ਚੱਲ ਕਿੰਨਵਾ ਸੁਆ ਸੂਈ ਭਾਈ ਲੈ ਦੂਸਰਾ ਸੁਆ ਸੂਈ ਹੈ ਛੋਟੀ ਅੱਛਾ ਕਿੰਨੇ ਦਿਨਾਂ ਦੀ ਸੂਈ ਹੋਈ 10 ਤੋਂ 12 ਦਿਨਾਂ ਦੀ ਸੂਈ ਹੋਈ ਹੈ ਉਹ ਕੱਟੀ ਤੁਹਾਡੇ ਸਾਹਮਣੇ ਠੀਕ ਹੈ 10 ਤੋਂ 12 ਦਿਨ ਇਹ ਦੁੱਧ ਕਿੰਨਾ ਕਰ ਰਹੀ ਹੈ ਪੱਕਾ ਠੱਕਾ 16 ਲੀਟਰ ਦੁੱਧ ਹੈ ਜੀ ਪੱਕਾ ਇਹਦੇ ਥੱਲੇ 16 ਲੀਟਰ ਹੈ ਪੱਕਾ ਦੁੱਧ ਹਾਂਜੀ ਪੱਕਾ 16 ਲੀਟਰ ਦੁੱਧ ਠੀਕ ਹੈ ਪਿੱਛੇ ਕੱਟੀ ਪਿੱਛੇ ਕੱਟੀ ਇਹਦੀ ਡਿਮਾਂਡ ਕਿੰਨੀ ਹੈ ਜੀ 340000 ਰੁਪਏ ਜੀ 340000 ਰੁਪਏ ਹਾਂਜੀ ਠੀਕ ਹੈ ਤੇ ਪਿਆਰ ਮੁਹੱਬਤ ਦੇ ਵਿੱਚ ਵੀ ਥੋੜੀ ਬਹੁਤ ਠੀਕ ਉਹ ਮੱਝ ਲੈ ਕੇ ਮਾਸ਼ਾਅੱਲਾ ਜੀ ਇਹ ਮੱਝ ਵੇਖ ਲਓ ਇਹਦੇ ਵੀ ਤੁਹਾਨੂੰ ਤਸੱਲੀ ਕਰਵਾ ਦਿੰਦੇ ਹਾਂ ਬਾਕੀ ਫਿਰ ਆਪਾਂ ਭਾਈ ਅਬਦੁੱਲਾ ਨਾਲ ਗੱਲਾਂ ਸਾਰੀਆਂ ਕਰ ਲਵਾਂਗੇ ਬਰੀਕ ਹੈ ਫੁੱਲ ਮੱਝ ਟੋਟਲੀ ਕਾਲੀ ਸ਼ਾਹ ਹੈ ਪੂਛ ਸਿਰਫ ਥੋੜ੍ਹੀ ਜਿਹੀ ਸਫੈਦ ਹੈ ਬਾਕੀ ਮੱਝ ਕਾਲੀ ਤੁੰਨੀ ਕੋਲੀ ਵੇਖ ਲਓ ਬਿਲਕੁਲ ਕੋਈ ਨਹੀਂ ਬਰੀਕ ਪੂਰੀ ਹੈ ਕਿਉਂਕਿ ਵਿੱਚੋਂ ਕੈਮਰਾ ਨਜ਼ਦੀਕ ਨਾੜਾਂ ਨਜ਼ਰ ਆ ਰਹੀਆਂ ਨੇ ਇਹ ਚੈੱਕ ਕਰ ਸਕਦੇ ਹੋ ਮਾਸ਼ਾਅੱਲਾ ਬੰਦ ਇਹਨੂੰ ਇਹਦੀ ਕੱਟੀ ਕਿਹੜੀ ਇਹਦਾ ਕੱਟਾ ਕਿਹੜਾ ਹੁਣ ਇੱਕ ਕੱਟੀ ਕਰ ਦਿੱਤੀ 3 ਕੱਟੇ ਠੀਕ ਵਾਹ
ਕੱਟਾ ਤਾਂ ਬਿਲਕੁਲ ਕਾਲਾ ਛਾ ਹੈ। ਠੀਕ ਬੰਨ ਦੇ ਕੱਟੇ ਨੂੰ। ਅੱਛਾ ਇਹਦੀ ਕੀ ਡਿਟੇਲ ਹਿਸਾਬ ਕਿਤਾਬ ਇਹਦਾ ਸਾਰਾ ਦੱਸੋ ਨਾ। ਇਹਦੀ 15 ਦਿਨਾਂ ਦੀ ਸੂਈ ਹੋਈ ਹੈ। ਅੱਛਾ ਮਗਰ ਕਟਾ ਜੀ। ਠੀਕ ਹੈ। ਦੁੱਧ ਹਾਜ਼ਰ ਟਾਈਮ 13-14 ਲੀਟਰ ਆ ਜੀ। 13-14 ਲੀਟਰ ਚੁਆ ਕੇ ਜੀ। ਚੁਆ ਕੇ ਸੂਆ ਕਿੰਨਵਾ ਸੂਈ ਹੈ? ਸੂਆ ਦੂਸਰਾ ਸੂਈ ਹੈ ਜੀ ਵਿੱਚ। ਦੂਸਰਾ ਸੂਈ ਹੈ। ਇਹਦੀ ਡਿਮਾਂਡ ਕਿੰਨੀ? ਇਹਦੀ 2,95,000 ਰੁਪਏ। 2,95,000 ਰੁਪਏ ਹੈ। ਠੀਕ ਹੈ। ਬਾਕੀ ਉਹ ਗਾਂ ਹੈ? ਹਾਂਜੀ। ਇਹਨੂੰ ਲਿਆਈ ਨਾ। ਕਿਹੜੀ ਨਸਲ ਦੀ ਹੈ? ਕੀ ਸਭ ਤੋਂ ਵੱਧ ਗਾਂ ਦਾ? ਅੱਛਾ ਜਰਸੀ ਕਰਾਸ ਹੈ ਕਿ ਫਰੀਜ਼ਨ ਕਰਾਸ ਹੈ? ਫਰੀਜ਼ਨ ਕਰਾਸ। ਤੋਕੜ ਹੈ? ਨਹੀਂ ਜੀ, ਸੱਤਾਂ ਮਹੀਨਿਆਂ ਦੀ ਸੂਈ ਵਾਲੀ ਹੈ। ਅੱਛਾ ਸੱਤਾਂ, ਸਾਢੇ ਸੱਤਾਂ ਮਹੀਨਿਆਂ ਦੀ, ਸਾਢੇ ਸੱਤਾਂ ਮਹੀਨਿਆਂ ਦੀ ਗੱਭਨ ਗਾਂ ਹੈ ਜੀ। ਕਿੰਨਵਾਂ ਸੂਆ ਸੁਣਿਆ ਇਹਨੇ? ਦੂਸਰਾ ਸੂਆ ਅੱਗੇ ਸੁਣਿਆ ਤੁਹਾਡੇ ਸਾਹਮਣੇ। ਗਾਂ ਮਾਸ਼ਾਅੱਲਾ ਖੜੀ ਹੈ, ਸਾਢੇ ਸੱਤ ਮਹੀਨੇ ਦੀ ਗੱਭਨ ਹੈ। ਡੇਢ ਕੁ ਮਹੀਨਾ ਦੋ ਹੀ ਰਹਿ ਗਿਆ ਸੂਣ 'ਚੋਂ। ਡੇਢ ਮਹੀਨਾ ਮਾਸ਼ਾਅੱਲਾ ਜੀ। ਹਵਾਨੇ ਦੀ ਬਣਾਵਟ ਚੈੱਕ ਕਰ ਲਓ, ਥੱਬਿਆਂ ਦਾ ਹਵਾਨਾ ਬਣਾਏਗੀ ਚੈੱਕ ਕਰ ਲਓ। ਵਧਣਾ ਹਵਾਨਾ ਇਹ ਜਦੋਂ ਮੈਨੇ ਭਰਨਾ ਤਾਂ ਮਾਸ਼ਾਅੱਲਾ ਪੂਰੀ ਪੰਡ ਥੱਬਿਆਂ ਦੀ ਬਣਾ ਲੈਣੀ। ਬਾਕੀ ਕੱਦ ਕਾਠ ਕਲਰ ਸਿਰ ਤੋਂ ਜੈਨੂਇਨ ਕੋਨੀ। ਮੂੰਹ ਵਿੱਚੋਂ ਕਿਵੇਂ? ਪੂਰੀ ਹੈ ਸਿਰ ਤੋਂ ਜੈਨੂਇਨ ਕੋਨੀ। ਬਾਕੀ ਮਾਸ਼ਾਅੱਲਾ ਤੁਹਾਡੇ ਸਾਹਮਣੇ। 4 ਕਿਲੋ ਦੁੱਧ ਵੀ ਹੈ ਜੀ ਉਸ ਟਾਈਮ ਦਾ। ਅੱਛਾ ਕਿੰਨਾ? 4 ਕਿਲੋ ਦੁੱਧ ਵੀ ਹੈ। ਦੋ ਟਾਈਮ ਮਿਲਦੀ? ਇੱਕ ਟਾਈਮ? ਇੱਕ ਟਾਈਮ ਮਿਲਦੀ ਹੈ ਤੇ 4 ਲੀਟਰ ਦਿੰਦੀ। ਸਾਢੇ ਸੱਤਾਂ ਮਹੀਨੇ ਦੀ ਗੱਭਣ ਹੈ। ਬਿਲਕੁਲ ਜੀ ਸਰ। ਠੀਕ ਹੈ। ਇਹਦੀ ਡਿਮਾਂਡ ਕਿੰਨੀ ਹੈ? ਡਿਮਾਂਡ ਦੱਸਣੀ ਹੈ। ਇੱਕ ਮਿੰਟ ਮੈਂ ਬੰਨ ਲਾ। ਅੱਛਾ ਬੰਨ ਲਾ ਬੰਨ ਲਾ। ਹਾਂਜੀ। ਅੱਛਾ ਡਿਮਾਂਡ ਨਹੀਂ ਭਾਈ ਦੱਸ ਰਹੇ ਅਸੀਂ, ਇਹਦੇ ਨਾਲ ਕੋਈ ਸ਼ਕੀਨ ਬੰਦਾ ਸਾਡੇ ਨਾਲ ਰਾਬਤਾ ਕਰੇ। ਹਾਂ ਅੱਛਾ ਡਿਮਾਂਡ ਵੈਸੇ ਨਹੀਂ ਦੱਸਣੀ? ਨਹੀਂ ਦੱਸ ਰਹੇ। ਇਹਦੀ ਕੀ ਵਜ੍ਹਾ? ਬਸ ਇਹ ਵੀ ਕੋਈ ਸ਼ਕੀਨ ਬੰਦਾ ਸਾਡੇ ਨਾਲ ਰਾਬਤਾ ਕਰੇ ਉਹਨੂੰ ਅਸੀਂ ਦੱਸਾਂਗੇ। ਤਾਂ ਮਾੜੇ ਬੰਦੇ ਦੇ ਵੱਸ ਦਾ ਰੋਗ ਨਹੀਂ? ਹਾਂਜੀ ਯਾਰ, ਐਡੀ ਵੀ ਕਿਹੜੀ ਗਾਂ ਹੈ ਵੀ ਮਾੜੇ ਬੰਦੇ ਦੇ ਵੱਸ ਦਾ ਰੋਗ ਨਹੀਂ? ਨਹੀਂ ਨਹੀਂ ਬਸ ਅਸੀਂ ਨਾ ਰਾਬਤਾ। ਹਾਂ ਅੱਛਾ ਚਲੋ ਮਰਜ਼ੀ ਮੀਆਂ ਤੁਹਾਡੀ, ਅਗਰ ਨਹੀਂ ਤੁਸੀਂ ਦੱਸਣਾ ਚਾਹੁੰਦੇ ਤਾਂ ਫਿਰ। ਵੈਸੇ ਲੋਕਾਂ ਨੇ ਵੇਖਣਾ ਤਾਂ ਉਹਨਾਂ ਨੇ ਵਿੱਚ ਫਿਰ ਪੁੱਛਣਾ ਤਾਂ ਹੈ ਨਾ, ਲੇਕਿਨ ਉਹ ਕਈ ਬੰਦੇ ਇੰਨੇ ਜੋ ਉਹਨਾਂ ਨੇ ਪਰੇਸ਼ਾਨੀ ਦਿੱਕਤ ਕਰਨੀ ਬਾਹਰੋਂ ਬਹਿ ਕੇ ਕਾਲ ਕਰਨੀ, ਤਾਂ ਉਹਦੇ ਨਾਲ ਬਿਹਤਰ ਨਹੀਂ ਕਿ ਤੁਸੀਂ ਰੇਟ ਦੱਸ ਹੀ ਦਿਓ ਤਾਂ ਕਿ ਰੇਟ ਹੀ ਉਹ ਫੋਨ ਹੀ ਉਹ ਕਰਨ ਜਿਹਨਾਂ ਨੇ ਲੈਣੀ, ਐਵੇਂ ਤੁਹਾਡੇ ਫੋਨ ਉਹ ਵੀ ਕਰਦੇ ਰਹਿਣਗੇ ਤੁਹਾਡਾ ਵੀ ਸਿਰ ਖਾਣਗੇ ਅਤੇ ਉਹਦੇ। ਚਲੋ ਕੋਈ ਮਸਲਾ ਨਹੀਂ, ਤੁਹਾਡਾ ਮਾਮਲਾ ਕੋਈ ਮਾਮ। ਅੱਛਾ ਇਹਦੀ ਵੈਸੇ ਇਹਦੀ ਪੂਰੀ ਡਿਟੇਲ ਸਾਰੀ ਦੱਸ ਦਿਓ ਬਾਕੀ। ਮਾਸ਼ਾਅੱਲਾ ਜੀ ਵੇਖ ਲਓ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ। ਅੱਛਾ 4 ਲੀਟਰ ਦੇ ਇੱਕ ਟਾਈਮ ਮਿਲਦੀ ਹੈ ਦੁੱਧ ਆ ਜੀ। ਅੱਛਾ ਬਾਕੀ ਮਾਸ਼ਾਅੱਲਾ ਸੋਹਣੀ ਤੁਹਾਡੇ ਸਾਹਮਣੇ। ਹਾਂ ਬਿਲਕੁਲ ਵੇਖ ਲਈਏ, ਗਾਂ ਵੇਖੋ ਕਿੰਨੀ ਵੱਡੀ ਹੈ ਜਾਨਵਰ। ਸੋਹਣਾ ਮਾਸ਼ਾਅੱਲਾ, ਜਿੰਨਾ ਤੇਰੀ ਗਾਂ ਬਿਲਕੁਲ ਸੋਹਣੀ ਹੈ, ਨਹੀਂ ਅਸੀਂ ਕਹਿੰਦੇ ਵੀ ਮਾੜੀ ਹੈ। ਠੀਕ ਹੈ। ਦੁੱਧ ਵੀ 4 ਲੀਟਰ ਹੈਗਾ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਵੀ ਹੈ। ਦੂਸਰਾ ਸੋਹਣ ਅੱਗੇ ਨੇ ਸੁਣਿਆ, ਪਹਿਲੇ ਸੂਏ ਦੇ ਦੁੱਧ ਦਾ ਰਿਕਾਰਡ ਕੀ ਸੀ? ਪਹਿਲੇ ਸੂਏ ਦੇ 22 ਲੀਟਰ।